हाँ जी, सत श्री अकाल जी। तुहाडे अपने प्यारे चैनल स्टडी बारपरी ते तुहाडा बहुत बहुत स्वागत है। दोस्तों PSSB ਵੱਲੋਂ जो क्लर्क टाइपिंग अपडेट किया गया, काउंसलिंग की जो वड्डी अपडेट की गई है, तो ठीक है क्वेश्चन इंस्ट्रक्शन वगैरह दी ने उसमें जरूर फॉलो करना है। क्वेश्चन फॉर्म दिते ने वो फिल करके नाल लैके जाने तुसीं। बहुत इन्ना इंपोर्टेंट विच इंस्ट्रक्शन वगैरह दी ने, तो वीडियो में पूरा जरूर वेखना, स्किप नहीं करना, फिर तुहानूं कोई समझ नहीं लगनी। तो वीडियो में पूरा जरूर वेखना। जो भी PSSB क्लर्क की जिन्ना भी कैंडिडेट टाइपिंग वगैरह ठीक हुई है उन्होंने जो अपडेट किया गया है, वीडियो जरूर वेखना। PSSB जो क्लर्क वाले गए ने तो ये फॉर्म जरूर लैके जाना, ठीक है। तो वीडियो जरूर वेखो, ये डॉकूमेंट लैके जाना ना भुल्लो। बहुत ही वड्डी जो अपडेट की गई तुहाडे वास्ते, सारी जानकारी शेयर करांगा, तो कृपा करके वीडियो में पूरा जरूर वेखना, स्किप नहीं करना। तो चैनल तो पहली बार चैनल में कर लो सबसक्राइब। तो शुरू करते अज की वीडियो शुरू करने तो पहला तुहाडे अगे हमेशा की तरह रिक्वेस्ट रहिंदी है कि जेकर वीडियो वधिया लगे, हैल्पफुल लगे, वीडियो लाइक शेयर जरूर कर दिया करो। तो शुरू करते अज की वीडियो देखो। सब तो पहला गल करते हैं जो ये नोटिस आउट किया गया अधीन सेवावां चोण बोर्ड पंजाब वालों आउट किया गया। SSS बोर्ड पंजाब वालों ये नोटिफिकेशन आउट कर दिता गया है। मिति मुहाली जो 1 अगस्त 2022 में आउट किया गया जनतक नोटिस। तुहाडा जो काउंसलिंग वगैरह होनी है, ठीक है, क्लर्क की जिन्ना भी कैंडिडेट ने जो आपां टैपिंग वगैरह हैगी सी, जो उन्होंने काउंसलिंग वगैरह होनी है। तो इत्थे तुसीं वेख सकते हो जिवें इश्तिहार नंबर हैगा जी 17/2021 क्लर्क की पोस्ट सी, ते 18/2021 क्लर्क IT की पोस्ट सी, ते 19/2021 क्लर्क लेखा दियां असामियां लई मिति 22/7 तो लैके 26/7 तक होए टाइपिंग टैसट विच सफल होए उम्मीदवारों की काउंसलिंग मिति हैगी है जी 3 अगस्त तो स्टार्ट होगी तो 10 अगस्त 2022 तक की जाएगी। टाइपिंग टैसट विच सफल उम्मीदवारों नूं सूचित किया जाता है कि वो अनैक्सचर F विच उन्हां दे नाम के सामने दर्शाई मिति ਅਤੇ टाइम अनुसार काउंसलिंग लई इन एड्रैस मैंशन किया जल स्रोत भवन सैक्टर 68 मोहाली पंजाब विखे हाज़र होण। अनैक्सचर F विच तुसीं वेख सकते हो, ठीक है। तुहाडी जो मिति दिता है, टाइम दिता है, किस दिन तुहाडी काउंसलिंग होनी, सारा तुसीं चैक कर सकते हो। सारा कुछ दसांगे इस वीडियो में, तो वीडियो में पूरा जरूर वेखना, स्किप नहीं करना। कुछ बहुत ही ना इंपोर्टेंट विच इंस्ट्रक्शन दी हुई ने, तो वीडियो स्किप करोगे फिर तुहानूं समझ नहीं लगनी। तो वीडियो में पूरा जरूर वेखना, कि डॉकूमेंट लैके जाने, सारी जानकारी वीडियो में दूंगा, तो वीडियो स्किप नहीं करना। तो पहला आप गल करते हैं काउंसलिंग ते बुलाए जाण जां हाज़र होने वाले उम्मीदवार का संबंधित असामी ते नियुक्ति लई अधिकार नहीं बन जाता। तुहाडी जो काउंसलिंग वगैरह होगी, ठीक है, जो भी कैंडिडेट बुलाए गए हैं जो असामी का तुहाडा नियुक्ति का अधिकार नहीं बन जाता, क्योंकि बाद तुहाडी जो मैरिट लिस्ट के आधार पर तुहाडी जो सिलैक्शन होगी, ये सिर्फ तुहाडी काउंसलिंग होनी। इन्हां विचों जो भी कैंडिडेट दे जिवें हाईएस्ट नंबर होंदे ने, जिवें ठीक है काउंसलिंग वगैरह जिवें जे सारिਆਂ जो सिलैक्ट नहीं किया जाएगा, तो जिन्हां दे मैरिट अकॉर्डिंग तुहाडी सिलैक्शन होगी, मैरिट हिसाब से तुहाडी सिलैक्शन होगी। उस तो बाद संबंधित उम्मीदवार काउंसलिंग ते हाज़र होने समय अनैक्सचर A, अनैक्सचर B ਅਤੇ अनैक्सचर C ते 29 ਦੇ ਫਰਫਾਰਮੇ ਭਰ ਕੇ पेश ਕਰਨਗੇ। ਤਾਂ ਇਹ 3 ਫਾਰਮ ਦਿੱਤੇ ਅਨੈਕਸਚਰ A, ਅਨੈਕਸਚਰ B, ਅਨੈਕਸਚਰ C, ਇਹ ਥੱਲੇ ਦਿੱਤੇ ਨੇ ਇਸ PDF ਵਿੱਚ, ਠੀਕ ਹੈ। ਤੇ ਤੁਸੀਂ ਪ੍ਰਿੰਟ ਆਊਟ ਕਢਾ ਕੇ ਲੈ ਕੇ ਜਾਣੇ ਤੇ ਇਸ ਨੂੰ ਫਿਲਅਪ ਕਰਕੇ ਨਾਲ ਲੈ ਕੇ ਜਾਣੇ ਨੇ। ਤਿੰਨੇ ਫਾਰਮ ਇਹ ਭੁੱਲਣਾ ਨਹੀਂ, ਤੁਸੀਂ ਲੈ ਕੇ ਜਾਣੇ ਜ਼ਰੂਰ। ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂ ਕਿਹੜੇ ਕਿਹੜੇ ਫਾਰਮ ਨੇ, ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ। ਉਸ ਤੋਂ ਬਾਅਦ ਨੈਕਸਟ F ਵਿੱਚ ਕੇਵਲ ਕਾਉਂਸਲਿੰਗ ਲਈ ਸ਼ਡਿਊਲ ਹੈ, ਇਹ ਅੰਤਿਮ ਮੈਰਿਟ ਲਿਸਟ नहीं है, ठीक है। ये अंतिम मैरिट लिस्ट जो नहीं हैगी, इस तो बाद तुहाडी जो फाइनल जो लिस्ट बनेगी, जो उस तो बाद काउंसलिंग तो बाद बनेगी, ये सिर्फ तुहाडी जो काउंसलिंग वगैरह होनी है उस वास्ते जो लिस्ट तैयार की गई है। अनैक्सचर F पे दिती जो लिस्ट दी काउंसलिंग जिन्हां दी काउंसलिंग होनी, शेड्यूल सारा कुछ दिता है अनैक्सचर F विच, सारा कुछ इस PDF विच दिता है, ठीक है। ये PDF तुहानूं मिल जाएगा मेरे WhatsApp ते Telegram ग्रुप विच, जिन्हां ने ज्वाइन नहीं कीता ज्वाइन जरूर कर लो। उस तो बाद आप गल करिए काउंसलिंग ते हाज़र होने वाले उम्मीदवार अनैक्सचर D ते दर्शाइयां कोविड हदायतां दा पालन करनगे। अनैक्सचर D विच दिता है, ठीक है, कोविड हदायतां वगैरह दित्तियां ने उसनूं जरूर फॉलो करना है तुसीं। ते काउंसलिंग ते हाज़र होने समय उम्मीदवार अनैक्सचर E ते दर्शाए अनुसार तरतीबवार दस्तावेज फाइल विच टैग करके पेश करनगे। ये अनैक्सचर E विच दिता है तुहाडे जो तरतीब वाइज, ठीक है, दस्तावेज फाइल हो तुसीं लैके जानी टैग करके। थल्ले तुहाडे परफॉर्मे दिते हैं जिवें अनैक्सचर A हो गया, क्लर्क हो गया, क्लर्क IT, क्लर्क लेखा दी, ये सारिਆਂ ਨੂੰ लैके जाना परफॉर्मा। ते थल्ले B भी सारिਆਂ ਨੂੰ लैके जाना विद्यक योग्यता स्वै घोषणा तस्दीक पत्र, ठीक है। ते अनैक्सचर C ये 3 परफॉर्मे सारिਆਂ ਨੂੰ लैके जाना, जो भी तुहाडे पोस्ट है क्लर्क, क्लर्क IT, क्लर्क लेखा, ठीक, काउंसलिंग सारिਆਂ ਨੂੰ लैके जाने। 3 परफॉर्मे भर के तुसीं लै जाने, प्रिंट आउट कढा लेना।
ਇਸ ਨੂੰ ਫਿਲਅਪ ਕਰਕੇ ਤੇ ਨਾਲ ਲੈ ਕੇ ਜਾਣੇ ਨੇ। ਉਸ ਤੋਂ ਬਾਅਦ ਨੈਕਸਟ ਡੀ ਵਿੱਚ ਦਿੱਤਾ ਕੋਵਿਡ-19 ਮਹਾਮਾਰੀ ਤੋਂ ਬਚਾਅ ਸੰਬੰਧੀ ਉਮੀਦਵਾਰਾਂ ਲਈ ਜ਼ਰੂਰੀ ਹਦਾਇਤਾਂ। ਤਾਂ ਇਸ ਨੂੰ ਜ਼ਰੂਰ ਪੜ੍ਹ ਲੈਣਾ, ਠੀਕ ਹੈ, ਫੋਲੋ ਜ਼ਰੂਰ ਕਰਨਾ ਜੋ ਵੀ ਹਦਾਇਤਾਂ ਮੈਂ ਦਿੱਤੀਆਂ ਗਈਆਂ ਨੇ ਕੋਵਿਡ-19 ਦੀਆਂ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਨੈਕਸਟ ਰੀ ਵਿੱਚ ਦਿੱਤਾ ਤੁਹਾਡੇ ਜੋ ਦਸਤਾਵੇਜ਼ ਦਿੱਤੇ ਹੋਏ ਨੇ ਉਮੀਦਵਾਰ ਵੈਬਸਾਈਟ ਤੇ ਦਰਸਾਏ ਸ਼ਡਿਊਲ ਅਨੁਸਾਰ ਮਿਤੀ ਅਤੇ ਸਮੇਂ ਤੇ ਕਾਉਂਸਲਿੰਗ ਲਈ ਬੋਰਡ ਦੇ ਦਫ਼ਤਰ ਵਿੱਚ ਹਾਜ਼ਰ ਹੋਣ। ਹੇਠ ਲਿਖੇ ਦਸਤਾਵੇਜ਼ ਸਰਟੀਫਿਕੇਟ ਤਰਤੀਬ ਅਨੁਸਾਰ ਸਵੈ ਤਸਦੀਕਸ਼ੁਦਾ ਫੋਟੋ ਕਾਪੀਆਂ, ਠੀਕ ਹੈ, ਸੈਲਫ ਅਟੈਸਟਡ ਜੋ ਫੋਟੋ ਕਾਪੀਆਂ ਸਮੇਤ ਫਾਈਲ ਕਵਰ, ਨਾ ਕਿ ਪਲਾਸਟਿਕ ਦੇ ਫੋਲਡਰ ਵਿੱਚ ਨਹੀਂ ਤੁਸੀਂ ਕਰਨਾ, ਤੁਸੀਂ ਫਾਈਲ ਕਰਨੀ ਹੈ ਜੀ, ਠੀਕ ਹੈ। ਫਾਈਲ ਵਗੈਰਾ ਬਣਾ ਲੈਣੀ, ਟੈਗ ਨਾਲ ਨੱਥੀ ਕਰਕੇ ਪੇਸ਼ ਕਰਨਾ ਯਕੀਨੀ ਬਣਾਉਣ। ਤੁਸੀਂ ਫੋਟੋ ਕਾਪੀਆਂ ਸਵੈ ਤਸਦੀਕਸ਼ੁਦਾ ਦੀ ਇੱਕ ਫਾਈਲ ਬਣਾ ਲੈਣੀ ਹੈ ਤੇ ਟੈਗ ਨਾਲ ਨੱਥੀ ਕਰਕੇ, ਠੀਕ ਹੈ, ਤੁਸੀਂ ਲੈ ਕੇ ਜਾਣੀ ਨਾਲ। ਤੇ ਉਸ ਤੋਂ ਬਾਅਦ ਉਮੀਦਵਾਰ ਕਾਉਂਸਲਿੰਗ ਤੇ ਹਾਜ਼ਰ ਹੋਣ ਸਮੇਂ ਅਨੈਕਸਚਰ ਏ, ਅਨੈਕਸਚਰ ਬੀ ਅਤੇ ਅਨੈਕਸਚਰ ਸੀ ਦਾ ਨੱਥੀ ਫਾਰਮ ਭਰ ਕੇ ਉਸ ਉੱਪਰ ਤਾਜ਼ਾ ਪਾਸਪੋਰਟ ਸਾਈਜ਼ ਫੋਟੋ ਚਿਪਕਾ ਕੇ ਪੇਸ਼ ਕਰਨਗੇ। ਤਿੰਨੇ ਫਾਰਮੇ ਉੱਤੇ ਤੁਸੀਂ ਜੋ ਪਾਸਪੋਰਟ ਸਾਈਜ਼ ਫੋਟੋ ਚਿਪਕਾ ਦੇਣੀ ਹੈ। ਪਰ ਆਪਾਂ ਗੱਲ ਕਰੀਏ ਆਨਲਾਈਨ ਜੋ ਐਪਲੀਕੇਸ਼ਨ ਫਾਰਮ, ਤੁਸੀਂ ਜੋ ਫਾਰਮ ਫਿਲਅਪ ਕੀਤਾ ਸੀ ਆਨਲਾਈਨ ਐਪਲੀਕੇਸ਼ਨ, ਉਹ ਵੀ ਤੁਸੀਂ ਲੈ ਕੇ ਜਾਣਾ ਨਾਲ। ਜਨਮ ਮਿਤੀ ਅਤੇ 10ਵੀਂ ਪੱਧਰ ਤੇ ਪੰਜਾਬੀ ਪਾਸ ਦੇ ਸਬੂਤ ਵਜੋਂ ਮੈਟ੍ਰਿਕ ਸਰਟੀਫਿਕੇਟ ਸਮੇਤ DMC 10ਵੀਂ ਦਾ ਸਰਟੀਫਿਕੇਟ ਲੈ ਜਾਣਾ ਤੇ DMC, ਠੀਕ ਹੈ, ਤੇ 12ਵੀਂ ਦਾ ਸਰਟੀਫਿਕੇਟ ਸਮੇਤ DMC, ਗ੍ਰੈਜੂਏਸ਼ਨ ਦਾ ਸਰਟੀਫਿਕੇਟ ਸਮੇਤ DMC, ਰਾਖਵੀਂ ਸ਼੍ਰੇਣੀ, ਪਛੜੀ ਸ਼੍ਰੇਣੀ, ਹੈਂਡੀਕੈਪ ਦਾ ਸਰਟੀਫਿਕੇਟ ਜੋ ਵੀ ਕੈਟਾਗਰੀ ਹੈਗੀ ਉਹ ਆਪਣਾ ਸਰਟੀਫਿਕੇਟ ਲੈ ਕੇ ਜਾਣਗੇ। ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਉਮੀਦਵਾਰਾਂ ਵੱਲੋਂ ਭਲਾਈ ਵਿਭਾਗ ਦੀਆਂ ਜਾਰੀ ਹਦਾਇਤਾਂ ਅਨੁਸਾਰ ਕ੍ਰੀਮੀਲਰ ਲਈ ਆਮਦਨ ਆਦਿ ਸੰਬੰਧਿਤ ਵੇਰਵਿਆਂ ਦਾ ਜ਼ਿਕਰ ਕਰਦੇ ਹੋਏ ਨਿਰਧਾਰਤ ਫਾਰਮੇ ਅਨੁਸਾਰ ਸਵੈ ਘੋਸ਼ਣਾ ਪੱਤਰ ਪੇਸ਼ ਕਰਨਗੇ, ਠੀਕ ਹੈ। ਜੋ ਵੀ ਹੈਗੇ ਨੇ ਸ਼੍ਰੇਣੀਆਂ, ਪਛੜੀਆਂ ਸ਼੍ਰੇਣੀਆਂ, ਉਹਨਾਂ ਵਾਸਤੇ ਜੋ ਦਿੱਤਾ ਹੈ, ਠੀਕ ਹੈ, ਤੁਸੀਂ ਲੈ ਕੇ ਜਾਣਾ ਸਰਟੀਫਿਕੇਟ ਸਵੈ ਘੋਸ਼ਣਾ ਪੱਤਰ ਜੋ ਆਪਣਾ ਫਾਰਮ ਹੈਗਾ ਸਵੈ ਘੋਸ਼ਣਾ ਪੱਤਰ ਜ਼ਰੂਰ ਲੈ ਕੇ ਜਾਣਾ ਨਾਲ ਤੁਸੀਂ। ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਉਮੀਦਵਾਰ EWS ਦਾ ਸਰਟੀਫਿਕੇਟ ਪੇਸ਼ ਕਰਨਗੇ, ਠੀਕ ਹੈ। ਜੋ ਉਮੀਦਵਾਰ ਹੈਗੇ ਨੇ ਉਮੀਦਵਾਰਾਂ EWS ਦਾ ਸਰਟੀਫਿਕੇਟ, ਠੀਕ ਹੈ, EWS ਜੋ ਵੀ ਕੈਂਡੀਡੇਟ ਹੈਗੇ ਨੇ ਆਪਣਾ ਸਰਟੀਫਿਕੇਟ ਲੈ ਕੇ ਜਾਣਾ ਤੁਸੀਂ EWS ਦਾ, ਜਿੰਨਾ ਵੀ ਕੈਂਡੀਡੇਟ ਨੇ ਇਸ ਵਿੱਚ ਫਾਰਮ ਫਿਲ ਕੀਤਾ ਸੀ। ESM ਸੈਲਫ ਅਤੇ ESM ਡਿਪੈਂਡੈਂਟ ਤੇ ਉਮੀਦਵਾਰ ਸੈਨਿਕ ਭਲਾਈ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਦਸਤਾਵੇਜ਼ ਪੇਸ਼ ਕਰਨਗੇ। ਤਾਂ ਜੋ ਵੀ ਕੈਂਡੀਡੇਟ ਹੈਗੇ ਨੇ, ਠੀਕ ਹੈ, ਇਸ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ ਆਪਣਾ ਇਹ ਲੈ ਕੇ ਜਾਣਾ ਸਰਟੀਫਿਕੇਟ। ਤੇ ਸਪੋਰਟਸ ਵਾਲਾ ਸਰਟੀਫਿਕੇਟ ਲੈ ਕੇ ਜਾਣਗੇ। ਇਹਨਾਂ ਦਿੱਤਾ ਸਪੋਰਟਸ ਸ਼੍ਰੇਣੀਆਂ ਨਾਲ ਸੰਬੰਧਿਤ ਉਮੀਦਵਾਰਾਂ ਵੱਲੋਂ ਗ੍ਰੇਡਸਨ ਸਰਟੀਫਿਕੇਟ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੇਸ਼ ਕਰਨਗੇ। ਜੋ ਰਾਖਵੀਆਂ ਸ਼੍ਰੇਣੀਆਂ ਹੋ ਗਏ, ਪਛੜੀਆਂ ਸ਼੍ਰੇਣੀਆਂ EWS ਦਿਵਿਆਂਗ ਹੋ ਗਏ ਦੇ ਉਮੀਦਵਾਰ ਪੰਜਾਬ ਦੇ ਨਿਵਾਸੀ ਹੋਣ ਦੇ ਸਬੂਤ ਵਜੋਂ ਤਾਜ਼ਾ ਜਾਰੀ ਕੀਤੇ 5 ਸਾਲ ਤੋਂ ਘੱਟ ਪੁਰਾਣਾ, ਠੀਕ ਹੈ, ਨਾ ਹੋਵੇ ਤੇ ਰਿਹਾਇਸ਼ੀ ਸਰਟੀਫਿਕੇਟ ਇਹ ਤੁਸੀਂ ਲੈ ਕੇ ਜਾਣਾ ਜੀ। ਸ਼ਨਾਖਤੀ ਸਬੂਤ ਵਜੋਂ ਆਧਾਰ ਕਾਰਡ, ਪਾਸਪੋਰਟ, ਵੋਟਰ ਸ਼ਨਾਖਤੀ ਕਾਰਡ, ਡਰਾਈਵਿੰਗ ਲਾਇਸੈਂਸ ਕੋਈ ਇੱਕ ਤੁਸੀਂ ਇਹਨਾਂ ਵਿੱਚੋਂ ਲੈ ਜਾਣਾ ਹੈ। ਤਾਂ ਇਹ ਜ਼ਰੂਰੀ ਦਸਤਾਵੇਜ਼ ਤੁਸੀਂ ਲੈ ਕੇ ਜਾਣੇ ਨੇ, ਠੀਕ ਹੈ, ਜੋ ਵੀ ਨਾ ਮੈਂਸ਼ਨ ਕੀਤਾ ਹੈ ਜ਼ਰੂਰ ਲੈ ਜਾਣੇ ਨੇ। ਇਹ PDF ਤੁਹਾਨੂੰ ਮਿਲ ਜਾਏਗਾ ਮੇਰੇ WhatsApp ਤੇ ਟੈਲੀਗ੍ਰਾਮ ਗਰੁੱਪ ਵਿੱਚ, ਦੋਵਾਂ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ। ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਜੁਆਇਨ ਜ਼ਰੂਰ ਕਰ ਲੈਣਾ। ਉਸ ਤੋਂ ਬਾਅਦ ਗੱਲ ਕਰੀਏ ਨੈਕਸਟ F ਵਿੱਚ ਕੈਂਡੀਡੇਟ ਕਾਲਡ ਫॉर ਕਾਉਂਸਲਿੰਗ ਫਰੋਮ 3 ਅਗਸਤ ਤੋਂ 10 ਅਗਸਤ 2022 ਤੇ ਜੋ ਬੁਲਾਏ ਗਏ ਕੈਂਡੀਡੇਟ ਕਾਲਡ, ਠੀਕ ਹੈ, ਕਾਉਂਸਲਿੰਗ ਵਾਸਤੇ ਬੁਲਾਏ ਗਏ ਕੈਂਡੀਡੇਟ ਉਹਨਾਂ ਦੀ ਜੋ ਲਿਸਟ ਦਿੱਤੀ ਹੋਈ ਹੈ, ਜਿਵੇਂ ਐਡਵਰਟਾਈਜ਼ਮੈਂਟ 17 ਅਕਤੂਬਰ ਕਲਰਕ ਥੱਲੇ ਹੋਰ ਵੀ ਜੋ ਅਗਲੀਆਂ ਪੋਸਟ ਹੈਗੀਆਂ ਸੀ ਕਲਰਕ IT, ਕਲਰਕ ਲੇਖਾ ਵਗੈਰਾ ਦੀਆਂ ਸਾਰੀਆਂ ਹੈਗੀਆਂ ਥੱਲੇ ਮੈਂਸ਼ਨ ਕੀਤਾ ਹੈ। ਇਸ ਤਰ੍ਹਾਂ ਜਿਵੇਂ ਪਹਿਲਾ ਰੋਲ ਨੰਬਰ, ਐਪਲੀਕੇਸ਼ਨ ਨੰਬਰ, ਨੇਮ, ਫਾਦਰ ਨੇਮ, ਡੇਟ ਆਫ ਬਰਥ, ਜੈਂਡਰ, ਕੈਟਾਗਰੀ, ਤੁਹਾਡੀ ਕੋਡ ਕਿੰਨਾ ਸੀ, ਨੋਰਮਲਾਈਜ਼ ਜੋ ਮਾਰਕਸ ਵਗੈਰਾ ਤੇ ਟਾਈਪ ਟੈਸਟ ਰਿਜ਼ਲਟ ਜਿਵੇਂ ਕੁਆਲੀਫਾਈਡ ਲਿਖਿਆ ਹੈ ਉਸ ਦੇ ਸਾਹਮਣੇ ਅਗਾਂਹ ਦਿੱਤੀ ਹੈ ਡੇਟ। ਇਹ ਤੁਹਾਡੀ ਡੇਟ, ਟਾਈਮ ਤੇ ਕਮੇਟੀ, ਠੀਕ ਹੈ, ਤਿੰਨ ਚੀਜ਼ਾਂ ਤੁਸੀਂ ਵੇਖ ਲੈਣੀਆਂ ਅਲੱਗ-ਅਲੱਗ ਦਿੱਤੀਆਂ ਤੁਹਾਡੀਆਂ ਜੋ ਵੀ ਹੈਗੀਆਂ ਨੇ ਕੈਂਡੀਡੇਟ ਦੀਆਂ ਅਲੱਗ-ਅਲੱਗ ਦਿੱਤਾ ਹੈ, ਤੁਸੀਂ ਇੱਥੇ ਵੇਖ ਸਕਦੇ ਹੋ ਤੁਹਾਡੀ ਕਿਸ ਡੇਟ ਨੂੰ ਜੋ ਕਾਉਂਸਲਿੰਗ ਵਗੈਰਾ ਹੋਣੀ ਹੈ। ਜਿਵੇਂ ਪਹਿਲਾ ਕੈਂਡੀਡੇਟ ਹੈਗਾ ਇਸ ਦੀ 3 ਅਗਸਤ 2022 ਨੂੰ ਸਵੇਰੇ 9:30 ਵਜੇ, ਠੀਕ ਹੈ, ਕਾਉਂਸਲਿੰਗ ਵਗੈਰਾ ਹੋਵੇਗੀ ਕਮੇਟੀ 1 ਵਿੱਚ। ਇਸੇ ਤਰ੍ਹਾਂ ਅਲੱਗ-ਅਲੱਗ ਥੱਲੇ ਡੇਟ ਮੈਂਸ਼ਨ ਕੀਤੀ ਹੈ, ਤੁਸੀਂ ਵੇਖ ਸਕਦੇ ਹੋ ਆਪਣੇ ਜੋ ਵੀ ਕੈਂਡੀਡੇਟ ਹੈਗਾ ਉਸਦੇ ਸਾਹਮਣੇ ਤੁਸੀਂ ਆਪਣੀ ਡੇਟ ਚੈੱਕ ਕਰ ਸਕਦੇ ਹੋ ਕਿਸ ਦਿਨ ਤੁਹਾਡੀ ਜੋ ਕਾਉਂਸਲਿੰਗ ਹੋਣੀ ਹੈ। ਤਾਂ ਇਸ ਤਰ੍ਹਾਂ ਤੁਸੀਂ ਸਾਰਾ ਜੋ PDF ਵੇਖ ਸਕਦੇ ਹੋ। PDF ਤੁਹਾਨੂੰ ਮਿਲ ਜਾਏਗਾ ਮੇਰੇ WhatsApp ਤੇ ਟੈਲੀਗ੍ਰਾਮ ਗਰੁੱਪ ਵਿੱਚ, ਦੋਵਾਂ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ। ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ ਜੁਆਇਨ ਜ਼ਰੂਰ ਕਰ ਲਓ। ਤਾਂ ਇਹ ਜੋ ਫੁੱਲ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਸੀ, ਇਸ ਤਰ੍ਹਾਂ ਅਲੱਗ-ਅਲੱਗ ਜੋ ਪੋਸਟ ਆਊਟ ਕੀਤੀਆਂ ਗਿਆ ਐਡਵਰਟਾਈਜ਼ਮੈਂਟ ਅਕੋਰਡਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਿਸਟਾਂ ਸਾਰਿਆਂ ਦੀਆਂ ਜੋ ਆਊਟ ਕਰ ਦਿੱਤੀਆਂ ਗਈਆਂ ਨੇ ਜਿਨ੍ਹਾਂ ਦੀ ਕਾਉਂਸਲਿੰਗ ਹੋਣੀ ਹੈ, ਜੋ ਆਪਣੀ, ਠੀਕ ਹੈ, ਕਾਉਂਸਲਿੰਗ ਵਗੈਰਾ ਹੋਣੀ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋਣੇ ਨੇ, ਠੀਕ ਹੈ, ਸਾਰਾ ਕੁਝ ਮੈਂਸ਼ਨ ਇੱਥੇ ਕੀਤਾ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਤਾਂ ਜੇਕਰ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਮੈਨੂੰ WhatsApp 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ। ਤੁਹਾਡੇ ਕੋਈ ਮਨ 'ਚ ਡਾਊਟ ਹੈਗਾ ਤਾਂ ਪੁੱਛ ਸਕਦੇ ਹੋ ਮੈਸੇਜ ਕਰਕੇ। ਤਾਂ ਇਹ ਸੀ ਅੱਜ ਦੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।